ये हमारी ट्रक की टेक केयर करता है। अच्छा हम स्किप करता है बड़ा महंगा हो गया फ्यूल। सत श्रीकाल भाई जी, की हाल चाल सारे कहने जी, नज़ारे जी। लो भाई आप डिलीवरी करती है, हूँ इतों मैं तुरन लगा तो आप इतों एडमिंटन का जाना कैलगरी। कैलगरी तो आप लोड पिक करना, कैलगरी तो अगे आ सिटी का ना नोबल स्टोम पता नहीं इदा का कोई ना वा तो आप उ नहीं नोबल वुड हाँ नोबल फोर्ड सॉरी हाँ आप नोबल फोर्ड सिटी है कैलगरी तो अगे। इतों टोटल ड्राइव हैगी 5 घंटे की, सो आप लोकेशन जाके मिलते हैं ठीक है। हम मैं पिकअप कर ला राज, बाकी आप राज गल करते आज। तो मित्रों कैलगरी तुम वेख सकते क्रॉस ही किया, स्नो ही स्नो पैन चंकी स्नो पई कल इतने आले दुआले काम चिट्टा ही होया पे अपने वेख सकते। इधर भाई जी स्नो बहुत पी बहुत ज्यादा इतने छेती है, इतने उपर के महीने मतलब स्नो आ जाती है ये चक्कर देख सकते फिर चिट्टा चिट्टी बर्फ है। बस ये हौली हौली तुम टोरंटो भी दिखनी शुरू हो जाऊगी ब्लॉगा अगले अच्छे अपने थोड़े चिर बाद। बाकी चलो भाई अपना इतने रह गई लोकेशन भाई 100 रह गया 49 किलोमीटर रह गया 149 आप इतों पिकअप करनी है भाई। पहाड़ वेख दे पहाड़ सब पहाड़ जी वक्री चादर की विछी हुई है, क्या ही बात है क्या ही बात है। कैलगरी जो बीसी है ना बहुत सोहना भाई, घूमने फिर तो बहुत सोहना बदल बुदल ए थले ही आए हुए बदल आ विंडशील्ड गंदी अपनी शीशा गंदा सो माफी दी जाए। बाकी उदा के व्यू इंजॉय कर सकते दूर तक तुम देखोगे जो सामने पहाड़ ही है सारे घैंट है ना कम घैंट सज्जे बन्ने पहाड़ खब्बे बन्ने प्लेन ही प्लेन एरिया पूरा प्लेन लैंड पूरी प्लेन दूर दूर तक। कनेडा मेरे प्यो भाई पिकअप आप कर लिया, पिकअप में अद्धा घंटा लगा तो वेखे होना ने मिनटों मिनट करेन ना मिनटों मिनट ही लोड किया तो 5 मिनट पेपर रेडी करके देते आप गए तुर तो बुक मेरे तो बची है 7 घंटे की। तो अपना रेस्टोरेंट जो अपना लक्की का ढाबा वो इतों हैगा वा 8 घंटे दूर है, मैं लगता आप अच्छे लक्की के ढाबे तो नहीं पहुँच सकते पर मेरे तो रोटी बची हुई है कल वाले 3 रोटियां बचिया ना वह हम मैं राती खा लूंगा। तो उस तो पहले एक फ्लाइंग जाना पोते पावे स्लीप फिर कल जो उठा नहा धो के फ्रैश हो गए फिर आप ढाबे से ब्रेकफास्ट करा कल तो आलू वाला पराठा खाधा ही वेखे होना पिछले ब्लॉग च कल आप गोभी वाला खावे सवेरे सवेरे गोभी वाला पराठा खा के नाल दही नाल चाह पी के फिर आप दिन शुरू करा नाल तुम दिखावे फिर आप कल सब्जी होर भी पैक करावे। लैट सी कल भाई वे वे शहर का तुम ब्लॉगों वेखे ही होने मैं तुम अज पिंड विखा पिकअप करने बाद ना मैं पिंड के बिचों लंघना तो मतलब घैंट ही काम यार जरा ना मतलब खुला खुला डुला माल दूर दूर तक खुला खुला काम वेख लो देख सकते जे ये कोई वड्डा वधिया नहीं वड्डा शहर नहीं है मतलब ये पिंड है भाई जी वेख लो पिंड है भाई नैक्सट लैवल ही है बट नज़ारा आता भाई जान हाईवे था नहीं भी जा सकता है पर नहीं मैं पिंड के बिचों लंघ देना यार सवाद लैके जाते हैं अपने तो टाइम खुला वा संडे आप संडे नाइट तक पहुँच जाना टोरंटो सामने तो खुला टाइम है ये डिलीवरी ट्यूजडे होनी है सो आप इंजॉय करके जाते हैं तुम मैं सच आ ब्लॉग च घंट घंट रोक रोक के व्यू विखाऊंगा बाकी पहला तो पिंड इंजॉय करो आज आ गई साइड से आही चीज़ आप बई ट्रेलर च लोड करा के लिया है पराली जी आती है पराली जी कहते ना अपनी तू कनेडा के पिंड विखाने इंजॉय वेखो तो मैं क्या किडे सोहने यार किडे सोहने घर ने खुले एरिया बई जी खुला एरिया जो कहते खुला एरिया देख सकते छोटे छोटे घर है इतने
चलो मैं कि पिंड निकलने जानू मैं हाईवे थानी जा सकता उ चलो 15 मिनट आप छेती पहुंचना है आ घर सोना बनया आवला है सोना नवा ही लगते सारे घर मेनू रोड अपनी आ सीधी रोड जानी जी वे लो क्या ही बात है देखा भाई जी अलबर्टा कि सोहना अलबर्टा चेक कर सकते आसा पास सारा देख लो भाई क्या बात यार इतने कितने ट्रक रुकने जगह होती ना यार मैं पक्की घर रोक के ना आराम मैं व्यू इंजॉय करना यार बहुत सोहना नैक्सट लैवल चीज बनी यार कुदरत वेखो खेल असली ब्यूटी बार यार कैलगरी अपना अलबर्टा के बीसी यार बहुत सोहना तो एक सोना नाले पर ट्रक आ रहा क्या ही बात है भाई रिपीटर लिशकाया पूरा एक और रिपीटर आ रहा मगर लो भाई आप गए उठ टाइम हो गया 10:30 तो मैं राती रजाई ना लागे फ्लाइंग जाएगा भाई उत्थे रुक गया आगे नींद बड़ी आई तो मैं तो राती गुड नाइट दी थी तुहानू मैं सीधी गुड मॉर्निंग और मैं सोचा इतने शावर लावा पर बई 3-4 जने लाइन च लगे हुए ने जो मैं इतने वेट की तो अपने 2 घंटे लंघ जाने आराम ना सो इतने मैं सोचा अपना फ्रैश फ्रैश हो आया अंदरों मैं हूँ आप इतने इंडियन है अपना उतो लक्की के ढाबे से जाके चकते रोटी उतो अगे 1/2 घंटे का है पेट्रोल पास आप उत्थे जाके शावर लवेंगे फिर आप उत्थे रोटी पानी खावे उसे ठीक है जी चलो फिर चलिए चलिए ना आ जाओ बई बई किडे किडे टायर लत्ती फिरता ट्रक के पता नहीं कि चीज के टायर हो गए पर जो भी है कम घेंट लगन चलो आप गए तुर आज का ट्रिप हो गया अपना शुरू आज का दिन अगला ब्लॉग नहीं सॉरी अगला दिन अगली वीडियो शुरू पर जो भी है नहा तो बिना भाई बड़ी सुस्ती पी यार सुस्ती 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 चलो पहले रोटी चकते हैं मिनटों मिनट जाके फिर अगे नहावे फिर रोटी खाते हैं फिर सुस्ती उडू थोड़ी जी राइट कोई नहीं आंदा लैफ्ट ट्रक आंदा जो भी काम पिछे काफ़ी सो आप तुर सकते हैं आज ट्रेन वेख लो यार फिर वेख लो ट्रेन भाई जी किन्ने कंटेनर कल्ली लैके जा सकते गिन लो किन्ने 2-2, 4-6, 2-8, 2-10, 2-12, 13 वो भाई जी किन्ने यार ये मैं कहते कहते 20 इतने ही हो गए यार मगर बहुत लंबी ट्रेन ही बहुत लंबी ट्रेन कि काम कल्ली करी जाते ट्रक का माड़ी गल भाई जी आप आ गए इंडियन हैड इस सिटी का ना इंडियन हैड आ रहा अपना लक्की का ढाबा वधिया यार इन्ने वाह टाइम सारे लो भाई रोटी ऑर्डर करती ना तो दसूँ तुम्हें मैं की ऑर्डर किया पर अज एक गोभी वाला परौंठा नहीं मिले क्योंकि मैं कल खाने मन ही ना अज वो आप एक होर परौंठा किया वो तुम आप खाने ना तो फिर ठीक है जी बड़ी सुस्ती पी यार नहाने तो बिना ना मजा नहीं आता ड्राइव करने का नहाइए पहले जाके मिनट मिनट नहीं तो मैं फिर नींद आई नहीं मैं जाके जटो बधाई बन गई जी जटो बधाई बन लगी बच गई जी बंदा चंगा ही यार वार्निंग टिकट दे गया बई जी कि मतलब इतने ता दे गया बई इतने पार्किंग आप ला नहीं सकते रोड से मैं रोटी रोटी चुकनी मैं ता लाता चलो बाकी गोडा चली आ जाऊँ नाइए तो ही जाके ये रोज का ही काम है पुलिस ना वाह पैना बई तेल पाया जाए डेथ अपने का है लो भाई रोटी गर्म तो लाती है मैं तो गल इदा आप गल करते हैं मैंने पुलिस वाले ने क्यों खिलाया उ तो ती
ਪਹਿਲਾਂ ਕੱਲ ਮੈਂ ਇੱਕ ਵੀਡੀਓ ਨਹੀਂ ਪਾਈ ਸੀ ਜਿੱਥੇ ਮਤਲਬ ਮੈਂ ਕਿਹਾ ਸੀ ਕਿ ਅਨੋਹ ਪਾਰਕਿੰਗ ਦਾ ਟਰੱਕ ਖਿਲਾਰਿਆ, ਪਹਿਲਾਂ ਕਲਿੱਪ ਵੇਖੋ ਵੇਖ ਲਓ ਜਿੱਥੇ ਮੈਂ ਟਰੱਕ ਲਾਇਆ ਨਾ, ਜਮਾਂ ਦੇ ਨਾਲ ਲਿਖਿਆ ਨਾ ਪਾਰਕਿੰਗ ਦਾ ਸਾਈਨ ਹੈਗਾ ਨਾ, ਇੱਥੇ ਟਰੱਕ ਨਹੀਂ ਲੱਗਣਾ ਜਿਹਦਾ ਹੀ ਕਹਿੰਦੇ, ਪਰ ਨਾ ਅਸੀਂ ਉਹਦੇ ਲਾਗੇ ਹੀ ਲਾਇਆ, ਅਸੀਂ ਲਾਵਾਂਗੇ ਰੋਟੀ ਚੁੱਕਣੀ ਚੁੱਕਣੀ, ਤੁਸੀਂ ਕਰ ਲਓ ਜੋ ਕਰਨਾ, ਕੀ ਕਰੋਗੇ, ਟਿਕਟ ਦਿਓਗੇ ਮੇਰੇ ਤਾਂ ਕਰ ਲਾਂਗੇ, ਤੁਹਾਡੇ ਤੁਹਾਡੇ ਪੈਰ ਫੜ ਲਾਂਗੇ ਭਾਈ, ਨਾ ਟਿਕਟ ਦੇ ਰੋਟੀ ਚੁੱਕ, ਰੋਟੀ ਚੁੱਕ ਲਈ ਬੱਚੇ ਟਰੱਕ ਇੱਥੇ, ਚਲੋ ਜੀ ਵੇਖ ਲਿਆ ਜੀ, ਲਓ ਮਿੱਤਰੋ ਮਾਰ ਲਓ ਫੁਕਰੀ, ਕੱਲ੍ਹ ਹੀ ਆਪਾਂ ਮਾਰਦੇ ਹਾਂ ਫੁਕਰੀ ਤਾਂ, ਅੱਜ ਉਹਨੇ ਘੇਰ ਲਿਆ, ਅਤੇ ਮੈਨੂੰ ਬੰਦਾ ਚੰਗਾ ਸੀ, ਆਪਣਾ ਚਿੰਕਾ ਸੀ, ਅਤੇ ਮੈਨੂੰ ਕਹਿੰਦਾ ਮੈਂ ਕਿਉਂਕਿ ਮੈਂ ਆਪਣੇ ਲੋਕ ਨੂੰ ਕਿਹਾ ਕਿ ਮੈਂ ਚਾਹ ਚੁੱਕਣ ਗਿਆ, ਕਹਿੰਦਾ ਯਾਰ ਚਾਹ ਚੁੱਕਣ ਨੂੰ 35 ਮਿੰਟ ਲੱਗਦੇ ਆ, ਅਤੇ ਫਿਰ ਉਹ ਕਹਿੰਦਾ ਤੂੰ ਬਣਾਉਣ ਲੱਗ ਪਿਆ, ਮੈਂ ਨਹੀਂ ਬਣਾਉਣੀ ਨਹੀਂ ਆ, ਮੈਂ ਫਿਰ ਰੋਟੀ ਵੀ ਨਾਲ ਮੈਂ ਪੈਕ ਕਰਾਉਂਦਾ ਹੈ ਨਾ, ਅਤੇ ਕਹਿੰਦਾ ਠੀਕ ਆ, ਅਤੇ ਫਿਰ ਵਧੀਆ ਕਹਿੰਦਾ, ਕਹਿੰਦਾ ਯੂ ਗਾਈਜ਼ ਆਰ ਡੂਇੰਗ ਹਾਰਡ ਵਰਕ, ਆਹ ਕਿੱਧਰੋਂ ਆਈ ਅੰਗਰੇਜ਼ੀ, ਮਤਲਬ ਕਹਿੰਦਾ ਤੂੰ ਇੰਨੀ ਮਿਹਨਤ ਕਰਦੇ, ਕਹਿੰਦਾ ਤੁਹਾਡਾ ਟਿਕਟ ਦੇਣ ਨੂੰ ਮਨ ਨਹੀਂ ਕਰਦਾ, ਪਰ ਤੁਸੀਂ ਮਤਲਬ ਕੀ ਕਹਿੰਦੇ ਹੁੰਦੇ ਆ, ਬਹੁਤ ਵਧੀਆ ਨਾਈਸ ਵੇਜ ਉਹਨੇ ਬਈ ਗੱਲ ਕੀਤੀ, ਫਿਰ ਮੈਂ ਕਿਹਾ ਚੱਲ ਸੋਰੀ ਮੈਂ ਨੈਕਸਟ ਟਾਈਮ ਇੱਥੇ ਨਹੀਂ ਪਾਰਕ ਕਰੂੰਗਾ, ਅਤੇ ਬਾਕੀ ਕਹਿੰਦਾ ਤੂੰ ਮਿਸੀ ਸਾਗਰ ਤੋਂ ਆਇਆ, ਮੈਂ ਹਾਂ ਬੜੀ, ਕਹਿੰਦਾ ਬੜੀ ਦੂਰੋਂ ਆਇਆ, ਅਤੇ ਕਹਿੰਦਾ ਕਿੱਧਰ ਗਿਆ, ਮੈਂ ਐਡਮਿੰਟਨ ਗਿਆ, ਐਡਮਿੰਟਨ ਵਾਪਸ ਫਿਰ ਜਾਣ ਦਿਆਂ ਆਪਣਾ ਮਿਸੀ ਸਾਗਰ, ਅਤੇ ਕਹਿੰਦਾ ਵਾਹ ਯਾਰ, ਕਹਿੰਦਾ ਇੰਨੀ ਤੁਸੀਂ ਡਰਾਈਵ ਕਰਦੇ ਜੀ, ਕਹਿੰਦਾ ਅਸੀਂ ਤੁਹਾਨੂੰ ਟਿਕਟ ਦਿੰਦੇ ਨਹੀਂ ਚੰਗੇ ਲੱਗਦੇ, ਬਟ ਕਹਿੰਦਾ ਤੁਸੀਂ ਇਹੋ ਜਿਹਾ ਕੰਮ ਨਾ ਕਰਿਆ ਕਰੋ, ਵਧੀਆ ਗੱਲ ਆ, ਬਾਕੀ ਕਹਿੰਦਾ ਡਰਾਈਵ ਸੇਫ ਜਾਓ, ਆਪਾਂ ਆ ਗਏ ਬਾਈ ਜੀ, ਅਤੇ ਵਾਰਨਿੰਗ ਆਪਾਂ ਨੂੰ ਮਿਲ ਗਈ, ਉਹ ਵਾਰਨਿੰਗ ਵਾਰਨਿੰਗਾਂ ਮਿਲਦੀ ਰਹਿੰਦੇ ਬਾਈ, ਤਿੰਨ ਪਤਾ ਨਹੀਂ ਕਿੰਨੀਆਂ ਵਾਰਨਿੰਗਾਂ ਲੈ ਲਈਆਂ, ਪਰ ਸੁੱਖ ਨਾ ਬਚਾ ਬਾਈ ਆਪਣੇ ਟਿਕਟ ਤੋਂ ਬਚਾ, ਕਦੀ ਟਿਕਟ ਮਿਲੀ ਨਹੀਂ ਬਾਬੇ ਦੀ ਕਿਰਪਾ ਨਾਲ, ਚਲੋ ਰੋਟੀ ਮੇਰੀ ਗਰਮ ਹੋ ਗਈ ਆ, ਅਤੇ ਫਿਰ ਆਪਾਂ ਗਾੜੀ ਕਰਦੇ ਹਾਂ ਗੱਲਾਂ ਬਾਤਾਂ, ਮੈਂ ਜਿਹੜਾ ਰੋਟੀ ਖਾਣਾ, ਮੈਂ ਅੱਜ ਰੋਟੀ ਵਿਖਾਉਂਦਾ ਤੁਹਾਨੂੰ ਕੀ ਆ, ਹੁਣ ਮੈਂ ਖਾ ਲੈਂਦਾ, ਲਓ ਬਾਈ ਰੋਟੀ ਤੁਹਾਨੂੰ ਵਿਖਾਉਂਦਾ, ਕੱਲ੍ਹ ਆਪਾਂ ਖਾਧਾ ਸੀ ਕੀ ਕਹਿੰਦੇ ਹੁੰਦੇ ਆ, ਆਲੂ ਵਾਲਾ ਪਰੌਂਠਾ ਖਾਧੇ ਨਾ ਪਰਸੋਂ, ਮੇਰਾ ਗੋਭੀ ਵਾਲਾ ਪਰੌਂਠਾ ਖਾਣ ਨੂੰ ਮਨ ਨਹੀਂ, ਅਤੇ ਪਰ ਬਾਈ ਇਹਨਾਂ ਤੋਂ ਪਰੌਂਠਾ ਹੈ ਨਹੀਂ ਗੋਭੀ ਵਾਲਾ, ਫਿਰ ਇਹਨਾਂ ਨੇ ਮੈਨੂੰ ਪਰੌਂਠਾ ਦੇ ਦਿੱਤਾ, ਮਿਕਸ ਪਰਾਂਠਾ ਲੈ ਲਿਆ ਮੈਂ ਇੱਕ, ਠੀਕ ਆ, ਮਿਕਸ ਪਰਾਂਠਾ ਅਤੇ ਨਾਲ ਮੈਂ ਵੇਖੋ ਜਰਾ, ਆ ਹੋ ਗਿਆ ਆਪਣਾ ਮਿਕਸ ਪਰਾਂਠਾ, ਦਹੀਂ ਆਪਣੇ ਤਾਂ ਹੈਗਾ, ਨਾਲ ਮੈਂ ਅੱਜ ਕਰਾਏ ਮਿਕਸ ਪਕੌੜੇ, ਮੈਂ ਨਾ ਕਨੇਡਾ 'ਚ ਡਰਾਈਵ ਕਰਦੇ ਫਿਰ ਪੂਰਾ ਸਵਾਦ ਲਾਉਣਾ, ਫਿਰ ਜਿੱਥੇ ਆਪਾਂ ਨੂੰ ਰੈਸਟੋਰੈਂਟ ਬਥੇਰੇ ਮਿਲਦੇ ਆ, ਚਲੋ ਬਾਈ ਮੈਂ ਹੁਣ ਜਰਾ ਆਪਣਾ ਬ੍ਰੇਕਫਾਸਟ ਕਰ ਲਾਂ, ਬ੍ਰੇਕਫਾਸਟ ਕਰਦਾ, ਇੱਥੇ ਵੱਜ ਗਿਆ ਵਾ 2:30, 2:30 ਆਪਾਂ ਬ੍ਰੇਕਫਾਸਟ ਕਰਨ ਲੱਗੇ ਆਪਣਾ, ਅਤੇ 10:30 ਉੱਠਿਆ ਮੈਂ, 10:30 ਉੱਠਿਆ ਅਤੇ ਹੁਣ 2:30 ਵੱਜ ਗਿਆ, ਕਿਉਂਕਿ ਉੱਥੋਂ ਮੈਂ 1 ਘੰਟਾ ਡਰਾਈਵ ਕਰਕੇ ਆਇਆ ਢਾਬੇ 'ਤੇ, ਢਾਬੇ 'ਤੇ ਉੱਥੇ 1 ਘੰਟਾ ਲੱਗ ਗਿਆ, ਕਿਉਂਕਿ 35 ਮਿੰਟ ਦਾ ਰੋਟੀ ਪੈਕ ਕਰਦੇ ਲੱਗ ਗਏ, 15-20 ਮਿੰਟ ਪੁਲਿਸ ਵਾਲੇ ਨੇ ਖਿਲਾਰ ਕੇ ਵੇਸਟ ਕਰਤੇ, ਅਤੇ ਫਿਰ ਮੈਂ ਇੱਥੇ 1 ਘੰਟਾ ਡਰਾਈਵ ਕਰਕੇ ਆਇਆ, ਇੱਥੇ ਹੁਣ ਆਪਾਂ ਤੇਲ ਪਾਣੀ ਟਰੱਕ 'ਚ ਪਾਇਆ, ਸ਼ਾਵਰ ਲਿਆ, ਹੁਣ ਆਪਾਂ ਬ੍ਰੇਕਫਾਸਟ ਕਰਨ ਲੱਗੇ, ਹੁਣ ਵੱਜ ਗਏ 2:30, 10:30 ਤੋਂ 2:30, ਮਤਲਬ 4 ਘੰਟੇ ਲੱਗੇ ਆਪਾਂ ਨੂੰ, ਸਿਰਫ 100 ਕਿਲੋਮੀਟਰ ਕਰ, 100 ਕਿਲੋਮੀਟਰ ਦੇ ਵਿੱਚ ਆਪਾਂ 4 ਘੰਟੇ ਲੱਗ ਗਏ, ਚਲੋ ਗੱਲਾਂ ਬਾਤਾਂ ਮਾਰਦੇ ਬਾਅਦ 'ਚੋਂ, ਮੈਂ ਤਾਂ ਰੋਟੀ ਖਾਣਾ, ਉਹ ਚਾਹ ਤਾਂ ਭੁੱਲ ਹੀ ਗਿਆ ਬਾਈ, ਚਾਹ ਵੀ ਚੁੱਕੀ ਆਪਾਂ, ਇਹਦੇ 'ਚ ਆਪਾਂ ਰੋਟੀ ਪੈਕ ਕਰਾਈ ਆ, ਇਹ ਆਪਾਂ ਤੁਹਾਨੂੰ ਰਾਤੀ ਦੱਸਾਂਗੇ ਕੀ ਪੈਕ ਕਰਾਇਆ, ਇਹ ਵੀ ਘੈਂਟ ਚੀਜ਼ ਪੈਕ ਕਰਾਈ ਆ ਖਾਣ ਨੂੰ ਅੱਜ ਰਾਤ ਲਈ, ਚਲੋ ਮੈਂ ਜਰਾ ਖਾਣਾ, ਲਓ ਬਾਈ ਵਿਨੀਪੈਗ ਮੈਂ ਆ ਗਿਆ, ਅਤੇ ਇੱਥੇ ਮੇਰੇ ਖਾਸ ਮਿੱਤਰ, ਮਿੱਤਰ ਨਹੀਂ ਭਰਾ ਹੀ ਮੰਨ ਲਓ ਤੁਸੀਂ ਬਾਈ, ਉਹ ਰਹਿੰਦੇ ਨੇ, ਉਹਨਾਂ ਪਤਾ ਲੱਗਾ ਮੈਂ ਫੋਨ ਆਇਆ, ਜਦੋਂ ਅਚਾਨਕ ਆ ਗਿਆ ਫੋਨ, ਅਤੇ ਉਹਨੂੰ ਪਤਾ ਲੱਗਾ ਮੈਂ ਮਿਨੀ ਬੈਗ ਲੰਘਣ ਦਿਆਂ, ਕਹਿੰਦਾ ਤੂੰ ਲੰਘ ਕੇ ਵਿਖਾ, ਕਹਿੰਦਾ ਤੂੰ ਇੱਥੇ ਖਿਲਾਰ ਪੰਪ 'ਤੇ, ਕਹਿੰਦਾ ਕਿਤੇ ਵੀ ਡੱਕ, ਕਹਿੰਦਾ ਮੈਂ ਤੈਨੂੰ ਮਿਲਣਾ, ਕਹਿੰਦਾ ਮਿਲਣ ਤੋਂ ਪਹਿਲਾਂ ਨਹੀਂ ਜਾਣ ਦੇਣਾ, ਅਤੇ ਬਾਕੀ ਮਿਲਦੇ ਬਾਈ ਉਹਨਾਂ ਨੂੰ, ਮੈਂ ਉਹਨੂੰ ਲੱਗਦਾ ਫਿਰ ਮੈਨੂੰ ਸਾਲ ਨਹੀਂ ਉਹਨੂੰ ਮੈਂ ਕਿ 1 ਜੁਲਾਈ 'ਚ ਮਿਲਿਆ ਹਾਂ, ਜਦੋਂ ਇੱਥੇ ਮਿਨੀ ਬੈਗ ਪਹਿਲੇ ਗੇੜੇ 'ਤੇ ਆਇਆ, ਉਦੋਂ ਮੈਂ ਵੀਡੀਓ ਨਹੀਂ ਬਣਾਉਂਦਾ ਹਾਂ, ਸੋ ਅੱਜ ਫਿਰ ਉਹਨੂੰ ਮਿਲਦੇ ਹਾਂ, ਬਾਕੀ ਤੁਹਾਨੂੰ ਨਾਲ ਮਿਲਾਉਂਦੇ ਹਾਂ, ਅਤੇ ਨਾਲ ਇੱਕ ਮੇਰਾ ਹੋਰ ਆੜੀ ਹੈਗਾ, ਅਸੀਂ ਇਕੱਠੇ ਕੈਨੇਡਾ ਮਿਲੇ ਹਾਂ, ਦੋਵੇਂ ਜਣੇ ਆਉਂਦੇ ਆ, ਮੈਂ ਤੁਹਾਨੂੰ ਦੋਵੇਂ ਜਣਿਆਂ ਦਾ ਮਿਲਾਉਂਦਾ, ਲਓ ਬਾਈ ਟਰੱਕ ਆਪਾਂ ਪਾਰਕ ਕਰਤਾ, ਆਉਂਦੇ ਪਏ ਮੈਂ ਚਲਾਉਂਦਾ ਗਾ, ਆਪਾਂ ਫਰੈਸ਼ ਫਰੈਸ਼ ਮੂੰਹ ਹੱਥ ਧੋਈਏ, ਟਰੱਕ ਆਪਾਂ ਪਾਰਕ ਕੀਤਾ ਚਿੱਟਾ, ਉਹ ਯਾਰ ਦੇਖ ਸਕਦੇ ਇਹ ਆਉਂਦੀ ਬਾਈ ਸਕੇਲ, ਆਪਾਂ ਜਦੋਂ ਵੇਟ ਆਪਾਂ ਲੋਡ ਕਰਾ ਲਈਦਾ ਨਾ, ਆਪਾਂ ਇੱਥੋਂ ਵੇਟ ਵਗੈਰਾ ਕੀ ਕਹਿੰਦੇ ਹੁੰਦੇ ਆ, ਤੋਂ ਵੇਖ ਲਈਦਾ ਕਿੰਨਾ ਕੁ ਵੇਟ ਜ਼ਿਆਦਾ ਤਾਂ ਨਹੀਂ ਐਕਸਲਾਂ 'ਤੇ, ਨਹੀਂ ਤਾਂ ਫਿਰ ਟਿਕਟ ਮਿਲ ਸਕਦੀ ਹੈ, ਬਾਕੀ ਤੁਸੀਂ ਵੇਖ ਸਕਦੇ ਪੰਪੇ ਫਲਾਇੰਗ ਜੇ ਆ ਬਾਈ, ਇਹ ਹੈਗਾ ਹੈਂਡਲੀ ਹਡਿੰਗਲੀ 'ਤੇ, ਹਡਿੰਗਲੀ ਕਹਿੰਦੇ ਨੂੰ ਹਡਿੰਗਲੀ, ਹਾਂ ਠੀਕ ਆ, ਕੰਮ ਖਾਲੀ ਆ, ਇੰਨਾ ਭਰਿਆ ਭੁਰਿਆ ਵੀ ਆ, ਅਤੇ ਚਲੋ ਮੈਂ ਅੰਦਰ ਜਾ ਕੇ ਨਾ ਪਹਿਲਾਂ ਫਰੈਸ਼ ਹੋਵਾਂ, ਆਹ ਇੱਥੇ ਆ ਕੀ ਕਹਿੰਦੇ ਅੰਦਰ ਜਿਹੜਾ ਵਾਸ਼ਰੂਮ ਵਗੈਰਾ ਸਾਰੇ ਵੱਡਾ, ਉਹ ਬਾਈ ਸਾਹਮਣੇ ਇੱਕ ਫਿਊਲ ਵਗੈਰਾ ਕਰਾਉਂਦੇ ਆ, ਚਲੋ ਬਾਕੀ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਉਹ ਜਦੋਂ ਆਉਣਗੇ, ਢਿੱਲੂਆਂ ਦਾ ਕਾਕਾ ਬਾਹਾਂ ਦਾ ਬਲੂਨ ਨਹੀਂ, ਬਾਕੀ ਤੁਹਾਨੂੰ ਇਹਦੀ ਕਹਾਣੀ ਮੈਂ ਬਾਅਦ ਦੱਸਦਾ, ਬਾਕੀ ਬੰਦੇ ਨੇ ਬੁਲਾਉਂਦੇ ਹੈ, ਜੇ ਹਮਨੇ ਭਈਆ ਰੱਖਾ ਹੈ।
ट्रक सुता उतर के गल्ला करदे आ जाओ ठाणा दे बारी ना लॉक कर दी मावा मैं जाना भी आ बंद कर दिए बंद कर दें कर, कर, कर। हमारे ट्रक का ध्यान रखना है ठीक है हम आपको अगले गेड़े में पूछेगा ठीक है ठीक है कोई शरारत नहीं करनी है और तंबाकू कूलिंग तो बिल्कुल नहीं लगाने का ठीक है पहले दस भैया मुछा के तो रखना पे ये भैया को पता होगा भैया को पता हमको क्या पता भैया को पता भाई तुम जन्म बनाने जा पूरे सेट दे पूरे पूरे मैं छोटी उम्र में बाहर आ गया था ਕਿਹੜਾ ਤੇਲ ਹੁੰਦਾ ਓਏ ਨਹੀਂ ਨਹੀਂ ਹੁਣ ਤਾਂ ਕਿਹਦਾ ਥੋੜੇ ਥੋੜੇ ਵਜੀਆਂ ਹੋ ਗਿਆ ਨੇ ਯਾ ਪ੍ਰਤੀਕ ਤੇਲ ਕਿਹੜਾ ਲਾਉਂਦਾ ਨਵਰਤਨ ਨਵਰਤਨ ਛੱਡ ਨਾ ਕੋਈ ਨਾ ਕੋਈ ਨਵਰਤਨ ਪਾਣੀ ਸੰਡੇ ਦਾ ਤੇਲ ਸੰਡੇ ਦਾ ਤੇਲ ਸੰਡੇ ਦਾ ਤੇਲ ਹੁੰਦਾ ਹੈ ਇਹ ਕਹਿੰਦਾ ਇਹ ਕਹਿੰਦਾ ਮੈਨੂੰ ਪੜਿਆ ਨਹੀਂ ਜਾ ਰਿਹਾ ਆਵਾਜ਼ ਤਾਂ ਲੱਗੇ ਜਪਾਨੀ ਲਿਖੀ ਸੀ जापानी भाजा जी ना तेरे पता लगे होना चलो जी हां जी मित्रो आ गए मेरे दोवे लंगोटिया यार ठीक है जी दो कैमरा तो चुक लाठी हाँ दो ही पहला ढिलो साहब तुम अपनी इंट्रोडक्शन दो जी मैं इन्हों का यार जरा टोरंटो तो बनया तो प्रतीक होना पहला तो मिले जो रेने स्कारब्रो 151 ट्रिवटन उदी यारी शुरू हुई तो किस्से बनने शुरू हुए किस्से किस्से करते करते असी इन्ने किस्से बना ले ਐਸੇ ਕਿਸੇ ਨੇ ਉਹ ਸਨੈਪਚੈਟ ਜੀ ਚੰਗੇ ਲੱਗਦੇ ਨੇ ਉਹ ਸ਼ਾਇਦ ਵੀਡੀਓ ਜੀ ਨਹੀਂ ਚੰਗੇ ਲੱਗਦੇ ਤੁਹਾਡਾ ਥੋੜੇ ਜੀ ਲਿਮਿਟ ਚ ਸ਼ੇਅਰ ਕਰ ਸਕਦੇ ਬਟ ਸਾਰੇ ਨਹੀਂ ਚੱਲ ਤੂੰ ਆਪਣੀ ਇੰਟਰੋ ਦੇ ਮੇਰੀ ਲੋੜ ਆ ਜਿਵੇਂ ਦੇਂਦੀ ਹਾਂ ਦੌੜ ਤੂੰ ਕੀ ਬੋਲ ਨਾ ਦੱਸ ਕਿ ਨਾ ਕੀ ਮੂਵੀ ਆ ਬੈਟਰੀ ਘਰ ਵਰਦੀ ਦਾ ਕੀ ਹੈ ਮੇਰਾ ਨਾਮ ਹਰਪ੍ਰਤੀਕ ਸਿੰਘ ਵਰਦੀ ਹਾਂ ਆਈ ਡਿਡ ਮਾਈ 12th ਫਰੋਮ ਸਿੰਘ ਡਸਕੀਆ ਸਕੂਲ ਠੀਕ ਹੈ ਹਾਂ ਆਈ ਡਿਡ ਮਾਈ ਆਈਲਸ ਫਰੋਮ ਅੰਮ੍ਰਿਤਸਰ ਹਾਂ ਠੀਕ ਹੈ ਕਿਹੜੀ ਅਕੈਡਮੀ ਚ ਕੀਤੀ ਮੈਂ ਵਿਜ਼ਡਮ Wisdom.
ਪਿਛਲੀ ਨੰਬਰ ਮਿਲਿਆ ਹੈ ਨਾ ਵੀਡੀਓ ਵਧੀਆ ਖਾਣਾ ਮਿਲਿਆ ਮੁਲਿਆ ਸ਼ਾਮੀ ਭਰਾ ਸ਼ਿਫਟ ਲੈ ਗਿਆ ਦੇਖੋ ਕਿੰਨਾ ਮੋਟੀਵੇਟ ਕੀਤਾ ਬਰੋ ਕਿਹੜਾ ਲੈ ਕੇ ਜਾਂਦਾ ਮੋਟੀਵੇਟ ਹਾਂ ਕੈਂਸਲ ਲੰਘਣ ਲੱਗਾ ਦੋਵਾਂ ਨੇ ਮੈਨੂੰ ਲੰਘਣ ਨੀ ਦਿੱਤਾ ਫਿਰ ਅੱਗੋ ਉਹ ਵੀ ਚੀਜ਼ ਛੱਡ ਕੇ ਫੇਰ ਮੈਂ ਇੱਧਰ ਆਇਆ ਮੈਂ ਕਿਹਾ ਨਾ ਪਹਿਲਾਂ ਇੱਧਰ ਮਿਲਣਾ ਆ ਮੇਰੀ ਗੱਡੀ ਇਹ ਆਪਾਂ ਇਹਨੂੰ ਟਰੱਕ ਫੜਾਇਆ ਆਪਣਾ ਥੋੜੀ ਦੇਰ ਲਈ ਕਿ ਵੀ ਇਹ ਥੋੜਾ ਵਧੀਆ ਤਰ੍ਹਾਂ ਚਲਾਵੇ ਉਹ ਉਬਰ ਚਲਾਉਂਦਾ ਠੀਕ ਆ ਉਹ ਵਿਆਹ ਵਿਊ ਕਰਾ ਕੇ ਬਾਹਰ ਆਇਆ ਉਹਨੂੰ ਇੰਗਲਿਸ਼ ਉਂਗਲਿਸ਼ ਨਹੀਂ ਆਉਂਦੀ ਤੇ ਬੜਾ ਬਚਪਨ ਦਾ ਮੇਰਾ ਆੜੀ ਆ ਵਾਹਵਾ ਤੇ ਉਹਦਾ ਨਾਂ ਨਹੀਂ ਲੈਣਾ ਵੈਸੇ ਉਹਨੇ ਫਿਰ ਫੀਲ ਕਰਨਾ ਉਹ ਉਬਰ ਤੇ ਗਿਆ ਉਬਰ ਤੇ ਬਾਈ ਸਵਾਰੀ ਚੁੱਕੀ ਏਅਰਪੋਰਟ ਤੋਂ ਠੀਕ ਆ ਤੇ ਏਅਰਪੋਰਟ ਤੋਂ ਗੋਰੀ ਚੁੱਕੀ ਗੋਰੀ ਨੇ ਪਿੱਕ ਕੀਤੀ ਤੇ ਗੋਰੀ ਨਾ ਉਹਨੇ ਉਹ ਮਾੜੀ ਮੋਟੀ ਆਉਂਦੀ ਕਹਿੰਦਾ ਹੈਲੋ ਹਾਓ ਆਰ ਯੂ ਗੋਰੀ ਕਹਿੰਦੇ ਗੁੱਡ ਗੁੱਡ ਉਹਨੇ ਔਖਾ ਸੌਖਾ ਹੋ ਕੇ ਨਾ ਇੱਕ ਰੂਟੋ ਆਇਆ ਸਵਾਲ ਪੁੱਛਿਆ ਵੇਅਰ ਆਰ ਯੂ ਕਮਿੰਗ ਫਰੋਮ ਉਹਨੂੰ ਸਮਝ ਨਹੀਂ ਲੱਗੀ ਕੀ ਪੁੱਛਿਆ ਉਹਦੀ ਅੰਗਰੇਜ਼ੀ ਮੇਰੇ ਵਰਗੀ ਹਾਈ ਲੈਵਲ ਦੀ ਹੋਣੀ ਨਾ ਫਿਰ ਜਣੇ ਖਣੇ ਦੀ ਵਸਦੀ ਗੱਲ ਹੀ ਨੀ ਹੈਗੀ ਉਹ ਚੀਜ਼ ਹੈਨਾ ਜਿਵੇਂ ਅੱਜ ਮੈਨੂੰ ਗੋਰਾ ਕਹਿੰਦਾ ਸੀ ਸਾਰੇ ਡੱਬੇ ਉੱਥੇ ਰੱਖਦੇ ਤੂੰ ਕਿੱਥੇ ਰੱਖਦੇ ਮੈਂ ਟਰੱਕ ਹੀ ਰਹਿਣ ਤੇ ਮੈਨੂੰ ਸਮਝ ਲੱਗਾ ਕੀ ਕਹਿਣ ਦਾ ਕੀ ਨਹੀਂ ਉਹ ਯਾਰ ਟੀਮ ਦੀ ਲੋਕੇਸ਼ਨ ਬੜੀ ਵਧੀਆ ਲੱਗਦੀ ਮੈਨੂੰ ਸਾਰੇ ਜਹਾਜ਼ ਨਾ ਇੱਥੋਂ ਜਾਂਦੇ ਆ ਥੱਲੇ ਰਨਵੇ ਤੋਂ ਕੀ ਜਾਂਦੇ ਜਹਾਜ਼ ਜਾਂਦੇ ਮੱਥਾ ਟੇਕ ਜਾਂਦੇ ਆ ਕਿ ਪਾਇਲਟ ਕਹਿੰਦਾ ਕਾਫੀ ਚੁੱਕੀ ਜਾਂਦਾ ਟਿਮ ਦੀ ਨਹੀਂ ਇਹ ਬੜਾ ਵਧੀਆ ਲੱਗਦਾ ਸ਼ਾਮ ਆਵੇ ਨਾ ਟਿਮ ਦੇ ਬੰਦਾ ਬੜੇ ਵਧੀਆ ਹੀ ਜਾਂਦਾ ਬੰਦਾ ਪੀ ਕੇ ਨਾ ਐਸੀਆਂ ਅਨੋਖੀਆਂ ਗੱਲਾਂ ਕਰਦਾ ਨਾ
वापस ही आ जा बस ਕਰਦੇ ਬਹੁਤ ਤਰੀਫ ਕਰਦੇ ਕਹਿੰਦੇ ਬੰਦਾ ਬਹੁਤ ਤੇਰਾ ਮੈਂ ਹਾਂ ਮੈਂ ਹੈਗਾ ਹਾਂ ਹੈਗਾ ਤੂੰ ਸਾਨੂੰ ਪਤਾ ਹੈਗਾ ਤੂੰ ਪੀਣ ਤੋਂ ਬਾਅਦ ਨਹੀਂ ਨਹੀਂ ਹੈਗਾ ਨਹੀਂ ਸਾਨੂੰ ਨਹੀਂ ਕਰਦੇ ਨੂੰ ਪਤਾ ਤੂੰ ਹੈਗਾ ਚੰਗਾ ਸਾਨੂੰ ਵੀ ਪਤਾ ਤੂੰ ਚੰਗਾ ਸਾਨੂੰ ਪਤਾ मेनू पता नहीं मैं किदा चला मेनू कहा मैं ढिलो लै मिलते जरूर मिलते मैं भी पहुंचा कि नहीं पहुंचा पहुंचा पैग लागे पहुंचा जे छबे शर्मा जमा भी नहीं मैं भाई आज मैं बेंदा भी नहीं तेनू पता ही है इन्हें मेनू वेखण लाता सारे रौनक ही बंदे पढ़ना लाउंदा सी मेरी गल सुन लैना गल कर लै मेनू चुप रहा बदलिया ਬਾਕੀ ਗੱਲ ਤੂੰ ਆਉਂਗੇ ਮੈਂ ਤੁਹਾਨੂੰ ਮੇਰੇ ਵੱਲੋਂ ਜਾਏਗੀ ਚਲੋ ਤੂੰ ਆਉਣਾ ਸੀ ਤੇ ਫਿਰ ਜਾਊਗਾ ਬਾਕੀ ਗੱਲਾਂ ਨਾਲ ਜੇ ਪੱਕਾ ਗਿਆ ਕੰਮ ਸੈੱਟ ਹੋ ਗਿਆ ਪਰ ਆ ਕੇ ਰੇਂਜ ਵੀ ਚੱਕੂਗਾ ਭਰਾ ਪਹਿਲਾਂ ਹੀ ਜੇ ਗੱਲ ਪੱਕੀ ਗੱਲ ਆ ਮਾਜ ਐਕਸ 2 ਰੇਂਜ
डंप ट्रक चला सवेरे डंप चला रात स्किप चला अद्धी रात पैग चला जोर पाउ नहीं रखा चलो चंगा मित्रो मिलने ओके हमारे विनीपेग आओ तो हमें जरूर बताओ हमें जरूर बताओ हां और कुछ कहना चाहे तू ये वीडियो पै जानी तेरी कुछ कहना चाहे चंगी चीज दा ओए किमे कहंदे व्लॉग वाले कहंदे लाइक सब्सक्राइब सब्सक्राइब करे और कमेंट करे रेट करे जरूर करे जरूर करे नवा नवा खोलया भाई बाकी दा चैनल जरूर फॉलो करो कल नु ये ट्रक मेरा ही है ये ट्रक ही दा इनु नहीं देना भाई ये एदे हाल रे इनु ट्रक नहीं देना मेरा ही है चंगा मित्रो फिर बाय बाय है ओके थैंक यू ब्रो थैंक यू मिलते फिर आप जाओ जाओ भाजू हत करा दे चलो जी भरा चल गया अपने पाई निकली है गेड़े अपना कितनी बुक पई है तीन घंटे की बुक पई है तीन घंटे की बुक कर लो गल बई इतने उदो का वेलो कदों का मैंने इतने इन्होंने को आए लो साढ़े चार घंटे हो गए चार घंटे 34 मिनट बई पता नहीं लगा कि वाले टाइम मेरा किधर लग गया यार ये तो अपने बंद भरा मिली दा ना जो बई जी वखरा ही स्वाद आता देख सकते दो घंटे 57 मिनट की बुक पई है ठीक है जी दो घंटे 57 मिनट मतलब तीन घंटे आप ड्राइव करनी है तीन घंटे ड्राइव करके आप अंटारियो एंटर हो जाना फिर उत्थे मैं ट्रक टक दें उत्थे गल्लां बातें करते हैं आ जाओ लो भाई पड़दे पुड़दे आप लाते आ ते हुण टाइम हो गया जी 6 बज गए ते इत्थे एक घंटा पिछे आ तो इत्थे इत्थे 5 बजे आ ते हुण लग्गिया भाई आप सौण बाकी हम नींद बहुत आई बी है थक गए यार ड्राइव तो सगो मैं सारी 7-8 घंटे की बाकी उन्होंने तुम पता खप खुप पाई है 4-5 घंटे ता करके थक गए भाई नींद आ गई बाकी आप सवेरे कर दें गल बात ओके सर गुड नाइट रोटी मैं खाधी नहीं बी रोटी आप ऑलरेडी रेस्टोरेंट तो खाए हैं लो जी गुड मॉर्निंग सत श्रीकाल जी सारों की हाल चाल कहने जी लो भाई उठ गए आप फ्रैश होए नहा धोए तो चाह भी चक ली आप ठीक है जी गल तो भाई मैं रुक गया रात विनी भाई उतो तुरै ड्राइवर रुक गया हम आप इतने रुके हाँ तो हम टाइम इतने हो गया वा 1:30 बज गया ठीक है जी बाकी इतने मॉल चल वेख सकते हैं पूरा काम तिखी धुप लगी हुई इतने वैदर है भाई जी 24 degrees टैंपरेचर 24 ठीक है जी तो बस हम मैं चाह तो पहले आप रोटी खा लीए रोटी भी खाना आप की गल चक्या खाने रोटी खाते हैं तो फिर आप चाह चक लीए चाह ना पी के ना ड्राइव करते हैं फिर आप चलते हैं घर जुड़े मित्रों आ जे अपना साग जिहड़ा मैं सस्पेंस पाया गल दा की कराया आ ही बई आपां एक कराया ही साग 6 रोटियां बस आ ही कराया चलो हुण मैं जरा खा ओके ओ बई जी शाम दे बज गए 7 ठीक है ते आपां पहुंचण वाले आ निपीगढ़ सो अगे ड्राइवर आई नहीं अपनी सारी 11 घंटे दी ड्राइवर आ जाणी वो देखते हैं फिर कि गज चला बाकी फिर आप कहते हैं कल क्डा थोड़ी जिन्हें भी 2-3 घंटे रह गई बाकी हम अपना सफर खिंची आने आप बाकी चलो थोड़ा मैं हम सीधा
ਰਾਤੀ ਮਿਲਦਾ ਕਿਉਂਕਿ ਹੁਣ ਰਾਤ ਦਾ ਟਾਈਮ ਹੋ ਗਿਆ ਕੋਈ ਦਿਖਣਾ ਦੇਣੀ ਆ ਆ ਕੈਮਰਾ ਹੀ ਬਣ ਕਿਤਾ ਚਿੱਟਾ ਲਿਖਾਂ ਤੇ ਬਸ ਬਾਹਰ ਨੇਰਾ ਹੋ ਗਿਆ ਅੱਗੇ ਦਾ ਅੱਗੇ ਚਲੋ ਮਿੱਤਰੋ ਆ ਜਾਓ ਆ ਬਾ ਵਿਊ ਦੇਖੋ ਬਾਈ ਜੈਟੋ ਅੱਗੇ ਵਿਊ ਦੇਖੋ ਮੇਰੇ ਵੀਰੋ ਵੇਖਦੇ ਦੇਖ ਸਕਦੇ ਘੈਂਟ ਕਾਮਣਾ ਕਿਆ ਹੀ ਬਾਤ ਬਾਈ ਕਿਆ ਹੀ ਬਾਤ ਪਹਾੜ ਨਿੱਕੇ ਨਿੱਕੇ ਸਾਈਡ ਤੇ ਹੈਗੀ ਆ ਸਮੁੰਦਰ ਸਮੁੰਦਰ ਨਹੀਂ ਕਹਿ ਸਕਦੇ ਲੇਕ ਸੋਰੀ ਲੇਕ ਬਾਕੀ ਵੱਟਾਂ ਰਹਿੰਦਾ ਕੀ ਆ ਚਲੋ ਫਿਰ ਓਕਾ ਉਹ ਮਿੱਤਰੋ ਤੇਲ ਪਾਈਏ ਟਰੱਕ 'ਚ ਟੈਂਕੀ ਵੇਖ ਸਕਦੇ ਜੇ ਆਲਮੋਸਟ ਡਨ ਹੀ ਆ ਕੰਮ ਇੱਕ ਵਾਟਰ ਤੇਲ ਰਹਿ ਗਿਆ ਮੈਂ ਕੋਕਰੇਨ ਆ ਗਿਆ ਸਿਟੀ ਜਿਹੜੀ ਕੋਕਰੇਨ ਅਤੇ ਬਾਈ ਜੀ ਅੱਜ ਆਪਾਂ ਆਪਣੇ ਆਪ 'ਚ ਹੀ ਰਿਕਾਰਡ ਬਣਾਤਾ ਆ ਡਰਾਈਵ ਵੇਖ ਸਕਦੇ ਜੇ 10 ਘੰਟੇ 50 ਮਿੰਟ ਹੋ ਗਏ ਬਾਈ ਮੈਂ ਲਗਾਤਾਰ ਅੱਜ ਡਰਾਈਵ ਕੀਤੀ ਹਾਰਡਲੀ ਮੈਂ ਇੱਕ ਮਿੰਟ ਬਾਥਰੂਮ ਕਰਨ ਲਈ ਰੁਕਿਆ ਦੋ ਵਾਰੀ ਰੁਕਿਆ ਤਾਂ ਇੱਕ ਇੱਕ ਮਿੰਟ ਲਾਉਣ ਲਈ 2 ਮਿੰਟ ਰੁਕਿਆ ਸਿਰਫ ਸਾਰੇ ਦਿਨ 'ਚ ਮੈਂ ਜਿੰਨਾ ਇੰਨਾ ਜਿਹੜਾ ਟਰੈਕਿੰਗ ਕਰਦੇ ਕੋਈ ਰਿਕਾਰਡ ਹੀ ਬਣਾ ਲਈਏ ਆਪਣੇ ਆਪ 'ਚ ਬਾਕੀ ਗਲਤ ਗੱਲ ਆ ਬਾਈ ਇੰਨਾ ਚਲਾਉਣਾ ਨਹੀਂ ਚਾਹੀਦਾ ਲਗਾਤਾਰ ਮਤਲਬ ਦੋ ਤਿੰਨ ਘੰਟੇ ਬਾਅਦ ਉੱਦਾਂ ਮੈਂ ਅੱਧਾ ਅੱਧਾ ਘੰਟਾ ਬ੍ਰੇਕ ਪਾ ਹੀ ਲੈਂਦਾ ਪਰ ਐਰ ਕੀ ਪਤਾ ਨਹੀਂ ਕੀ ਹੋਇਆ ਐਰ ਕੀ ਮੈਨੂੰ ਅੱਜ ਮੈਂ ਲੰਬਾ ਹੀ ਚਲਾਉਣਾ 10 ਘੰਟੇ 50 ਮਿੰਟ ਮਤਲਬ ਆਲਮੋਸਟ 11 ਘੰਟੇ ਮੈਂ ਲਗਾਤਾਰ ਡਰਾਈਵ ਕੀਤੀ 11 ਘੰਟੇ ਟੂ ਮੱਚ ਹੈ ਚਲੋ ਹੁਣ ਤੇਲ ਤੁਲ ਪਵਾਈਏ ਅਤੇ ਫਿਰ ਆਪਾਂ ਕੁਛ ਖਾਂਦੇ ਪੀਂਦੇ ਹਾਂ ਅਤੇ ਫਿਰ ਆਪਣੀ ਬੁੱਕ ਅੱਜ 2 ਘੰਟੇ ਦੀ ਬਚੀ 2 ਘੰਟੇ ਆਪਾਂ ਹੋਰ ਚਲਾਵਾਂਗੇ ਤਾਂ ਬਸ ਠੀਕ ਹੈ ਜੀ ਚਲੋ ਹੁਣ ਮੈਂ ਜਿਹੜਾ ਤੇਲ ਤੁਲ ਪਾਣੀ ਪਾਈਏ ਟਰੱਕ 'ਚ ਲਓ ਬਾਈ ਟੈਂਕੀ ਫੁੱਲ ਕਰਾ ਲਈ ਆ ਤੇਲ ਵੇਖ ਸਕਦੇ ਟੋਟਲ ਪਿਆ ਜੇ $1638 ਦਾ 666 ਲੀਟਰ ਪਿਆ ਅੱਗੇ 60 ਦਾ ਗੁਣਾ ਕਰ ਲਿਓ ਇੰਡੀਆ ਸਾਨੂੰ ਕਿੰਨੇ ਦਾ ਪਿਆ ਮੇਰਾ 80-90 ਹਜ਼ਾਰ ਦਾ ਤੇਲ ਹੀ ਪੈ ਗਿਆ ਅਤੇ ਬੜਾ ਮਹਿੰਗਾ ਹੋ ਗਿਆ ਸੀ ਆਪਣੇ ਯਾਰਡ ਦੇ ਮਗਰੋਂ ਟ੍ਰੇਨ ਲੰਘਦੀ ਆ ਆਹ ਸ਼ੇਰ ਆਪਣਾ ਇੱਥੇ ਲੱਗ ਗਿਆ ਪੱਕਾ ਆਹ ਆਪਣਾ ਟ੍ਰੇਲਰ ਹੀ ਆਹ ਮਗਰੋਂ ਟ੍ਰੇਨ ਲੰਘਣ ਦੀ ਬਾਏ ਬਾਏ ਲਓ ਬਾਈ ਯਾਰਡ 'ਚ ਪਾ ਗਏ ਟਰੱਕ ਆਪਾਂ ਲਾ ਦਿੱਤਾ ਸਮਾਨ ਆਪਾਂ ਸਾਰਾ ਕੱਢ ਲਿਆ ਅਤੇ ਉਹ ਸਮਾਨ ਉਹ ਗੱਡੀ 'ਚ ਰੱਖਦਾ ਪਿਆ ਜਿੱਦਾਂ ਵੀ ਵੇਖੋ ਸਾਰਾ ਸਮਾਨ ਆਪਾਂ ਰੱਖ ਦਿੰਦੇ ਵਿੱਚ ਗੱਡੀ 'ਚ ਅਤੇ ਸਾਰਾ ਕੁਝ ਹੋ ਗਿਆ ਟਰੱਕ ਆਪਣਾ ਬਾਈ ਜੀ ਸਾਫ਼ ਆ ਸਾਰਾ ਇਹ ਕਲੀਨ ਕਰਤਾ ਗੁੱਡ ਆ ਕੰਮ ਚਾਦਰ ਵੀ ਧੋਣੀ ਆ ਕੰਬਲ ਵੀ ਧੋਣਾ ਸੋਏ ਮੈਂ ਨਾਲ ਲੈ ਕੇ ਚੱਲਾਂ ਬਾਕੀ ਆਲ ਗੁੱਡ ਫਰਿੱਜ ਵੀ ਵੇਖ ਲਈ ਕੁਛ ਰਹਿ ਤਾਂ ਨਹੀਂ ਗਿਆ ਫਰਿੱਜ 'ਚ ਆਪਣੇ ਜੂਸ ਰਹਿ ਗਿਆ ਚਲੋ ਪਰਸੋਂ ਚੌਥ ਫਿਰ ਆਉਣਾ ਹੀ ਹੈ ਹੁਣ ਠੰਡਾ ਮੌਸਮ ਹੈ ਜਿਹੜਾ ਖਰਾਬ ਹੋਣਾ ਆਲ ਸੈੱਟ ਅਤੇ ਪਰਫਿਊਮ ਛਿੜਕ ਦੀ ਮਾੜਾ ਜਿਹਾ ਕਿਆ ਜੀ ਬਾਤ ਚਲੋ ਜੀ ਡਨ ਹੋ ਗਿਆ ਬਾਈ ਜੀ ਆਪਾਂ ਸੈੱਟ ਕੰਮ ਅਤੇ ਚਲੋ ਬਾਈ ਫਿਰ ਮੈਂ ਆਪਾਂ ਵਲੌਗ ਕਰਦੇ ਇੱਥੇ ਐਂਡ ਮੈਨੂੰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਵੀਡੀਓ ਮੈਨੂੰ ਪਤਾ ਬਾਈ ਜੀ ਲੰਬੀਆਂ ਹੋਈਆਂ 2 ਵੀਡੀਓ ਜਿਹੜੀ ਟਰਾਂਟੋ ਤੋਂ ਡਮਿੰਟਨ ਵਾਲੀ ਉਹ ਵੀ ਵੱਡੀ ਹੋ ਗਈ ਅਤੇ ਡਮਿੰਟਨ ਤੋਂ ਵਾਪਸ ਫਿਰ ਟਰਾਂਟੋ ਵੱਡੀ ਹੋ ਗਈ ਕਿਉਂਕਿ ਉਹ ਮੁੰਡਿਆਂ ਨਾਲ ਆਪਾਂ 11 ਬਿਲੀਅਨ ਬਣੇ ਖੱਪ ਜ਼ਿਆਦਾ ਪਾਈ ਸੀ ਤਾਂ ਉਹਦੇ ਕਰਕੇ ਵੀਡੀਓ ਲੰਬੀ ਹੋ ਗਈ ਬਾਕੀ ਜ਼ਰੂਰ ਦੱਸਿਓ ਕਿੱਦਾਂ ਲੱਗੀ ਵੀਡੀਓ ਅਤੇ ਬਾਈ ਸਬਸਕ੍ਰਾਈਬ ਵੀ ਕਰ ਦਿਓ ਅਤੇ ਲਾਈਕ ਵੀ ਕਰ ਦਿਓ ਕਮੈਂਟ ਵੀ ਕਰ ਦਿਓ ਚੱਕ ਕੇ ਰੱਖੋ ਕੰਮ ਬਾਈ ਜੀ ਬਾਕੀ ਬਾਈ ਮਿਹਨਤ ਜੀ ਲੱਗੀ ਆ ਆਹ ਵਲੌਗਾਂ 'ਚ ਮੈਨੂੰ ਮਿਹਨਤ ਲੱਗੀ ਆ ਬਾਕੀ ਕੋਈ ਚੱਕਰ ਨਹੀਂ ਆ ਹੌਲੀ ਹੌਲੀ ਸਿੱਖਦੇ ਪਏ ਵੀਡੀਓ ਕਿੱਦਾਂ ਬਣਾਉਣੀ ਆ ਮਤਲਬ ਮੈਂ ਜਿੰਨੇ ਕੁ ਹੋ ਸਕੇ ਬਈ ਆਪਣੀ ਐਫਰਟ ਲਾ ਰਿਹਾ ਕਿ ਯਾਰ ਘੈਂਟ ਘੈਂਟ ਵੀਡੀਓ ਬਣਾ ਬਣਾ ਤੁਹਾਨੂੰ ਦਿਖਾਈਏ ਠੀਕ ਹੈ ਜੀ ਬਾਕੀ ਚਲੋ ਫਿਰ ਬਾਈ ਆਪਾਂ ਅਗਲੇ ਵਲੌਗ 'ਚ ਮਿਲਦੇ ਹਾਂ ਸਤਿ ਸ਼੍ਰੀ ਅਕਾਲ ਜੱਟ ਤੇਲ ਫੂਕਾਂਗੇ ਨਾਲ ਨਾਲ ਤੇਲ ਪਵਾਵਾਂਗੇ ਵੀ ਦੇਖ ਨਾਲ ਨਾਲ ਤੇਲ ਪਵਾਵਾਂਗੇ ਭਾਵੇਂ ਤੇਲ ਹੈਗਾ $1.75 ਦਾ ਅਸੀਂ ਤੇਲ ਪਵਾਵਾਂਗੇ ਭਾਵੇਂ ਗੋਲ ਚੌਕਾ ਦੇ ਫੂਕੇ ਜਿੱਥੇ ਮਰਜ਼ੀ ਫੂਕੀਏ ਤੁਹਾਡੇ ਪਿਓ ਦੇ ਪੈਸੇ ਜਿੱਥੇ ਮਰਜ਼ੀ ਲਾਈਏ ਗੋਲ ਚੌਕਾਂ ਤੇ ਜਿੱਥੇ ਦੱਸੇ ਉੱਥੇ ਤੇਲ ਫੂਕਾਂਗੇ ਜਾ ਕੇ ਇਹਦੀ ਰਸੀਦ ਕੱਢ ਲਾ ਓਏ ਡੀਜ਼ਲ ਨਹੀਂ ਪਾਤਾ ਪਟੂਆ ਤੇਲ ਹੀ ਆ ਤੇਲ ਹੀ ਆ ਬਾਈ 56 ਲੀਟਰ $100 ਦਾ ਪਿਆ ਜੇ ਓਏ ਟੁੱਟਾ ਕੰਮ ਮਿਹਨਤੀ ਬੰਦਾ ਅੰਗੂਠੇ ਪਛਾਣੇ ਜਾਂਦੇ ਹੁੰਦੇ ਨੇ ਬਾਈ ਵੇਖ ਸਕਦੇ ਹਾਲ ਬੰਦ ਕਰੀ ਆਵਾਜ਼
ਯਾਰ ਜਿੰਨਾ ਚਿੱਕੜ ਹੁੰਦਾ ਨਾ ਬਾਈ ਬੂਟ ਲੈ ਕੇ ਅੰਦਰ ਆਈ ਦੇਣਾ ਵੇ ਗੰਦਾ ਹੋ ਗਿਆ ਯਾਰ ਮੈਟ ਗੰਦੀ ਹੋ ਗਈ ਗੱਡੀ ਚਲੋ ਇਟਸ ਓਕੇ ਚੌਕਾ ਦੇ ਸ਼ਹਿਰ ਦੇ ਵਿੱਚ ਤੈਨੂੰ ਤੇਲ